हाँ जी सत श्री अकाल दोस्तों, गांधी के तीन बांदरां की एक होर नवी फिल्म आ रही है जिसे एक बांदर बोला होएगा, एक कन्ना होएगा तो एक गूंगा होएगा। इस स्टोरी नू लैके हरेक इंडस्ट्री च घट्टो घट्ट पांच पांच फिल्मां बन चुकियां। हुण तां यूट्यूब दे उपर भी इस स्टोरी नू लैके घट्टो घट्ट नहीं 1000 वीडियो बन के अपलोड हो चुकी है। पंजाबी इंडस्ट्री भी मुंडे कमाल दे फिल्म आई सी जिहदे विच अमरिंदर गिल लीड रोल च सानू नज़र आए सी ते उन्हां दे नाल युवराज हंस ते बीनू ढिल्लों ने ही काम किया सी। ते इस ही घटिया स्टोरी दे नाल एक होर पंजाबी फिल्म आ रही है मौजां ही मौजां। बहुत वड्डे लैवल ते इस नूं शूट किया गया ते प्रमोशन भी बहुत तगड़ी चल रही है। सलमान खान कोलों इहदा ट्रेलर लॉन्च करवाया गया। मैं अज ही इहदा ट्रेलर देखिया ते ट्रेलर देख के तां समझ लगी गई होएगी सारिआं नूं जिन्हां जिन्हां ने भी देखिया कि इस दे विच कढ़न पाउण नूं तां कख है ही नहीं। ਉਹੀ ਪੁਰਾਣੇ ਘਸੇ ਪਿੱਟੇ ਜੋਕ ਨੇ, ਉਹੀ ਸੋਸ਼ਲ ਮੀਡੀਆ ਦੀਆਂ ਪੋਸਟਾਂ ਨੇ ਅਤੇ ਉਹੀ ਪਾਕਿਸਤਾਨੀ ਡਰਾਮਿਆਂ ਤੋਂ ਚੋਰੀ ਕਰਕੇ ਲਿਖੇ ਹੋਏ ਡਾਇਲੋਗ ਨੇ। ਪੰਜਾਬੀ ਇੰਡਸਟਰੀ ਜਦੋਂ ਕੁਝ ਕੁ ਫਿਲਮਾਂ ਬਣਾ ਕੇ ਉੱਪਰ ਨੂੰ ਜਾਣ ਦੀ ਕੋਸ਼ਿਸ਼ ਕਰਦੀ ਹੈ ਅਤੇ ਉਸ ਤੋਂ ਬਾਅਦ ਹੀ 10-12 ਅਜਿਹੀਆਂ ਫਿਲਮਾਂ ਆ ਜਾਂਦੀਆਂ ਕਿ ਉਹਦਾ ਲੈਵਲ ਹੋਰ ਗਿਰ ਜਾਂਦਾ ਹੈ। ਤੁਸੀਂ ਬਹੁਤ ਵੱਡੇ ਸਕੇਲ ਦੇ ਮਹਿੰਗੇ ਮਹਿੰਗੇ ਇਕਿਊਪਮੈਂਟਸ ਦੇ ਨਾਲ ਫਿਲਮ ਨੂੰ ਸ਼ੂਟ ਕਰ ਰਹੇ ਹੋ, ਇੰਨਾ ਬਜਟ ਖਰਚ ਕਰ ਰਹੇ ਹੋ ਤਾਂ ਤੁਹਾਡੇ ਕੋਲੋਂ ਕੋਈ ਚੱਜ ਦੀ ਕਹਾਣੀ ਨਹੀਂ ਲਿਖੀ ਜਾ ਰਹੀ ਜਾਂ ਤੁਹਾਨੂੰ ਚੱਜ ਦੀ ਕਹਾਣੀ ਕੋਈ ਮਿਲ ਹੀ ਨਹੀਂ ਰਹੀ। ਉਹੀ ਪੁਰਾਣੇ ਕਨਸੈਪਟ ਚੱਕ ਕੇ ਪੁਰਾਣੇ ਹੀ ਆਰਟਿਸਟਾਂ ਨੂੰ ਨਾਲ ਲੈ ਕੇ ਇੱਕੋ ਹੀ ਤਰ੍ਹਾਂ ਦੀਆਂ ਵਾਰ ਵਾਰ ਹਾਹਾ ਹੀ ਕਰਕੇ ਫਿਲਮਾਂ ਚਲਾਈ ਜਾ ਰਹੇ ਹੋ। ਸਮਝ ਤੋਂ ਬਾਹਰ ਹੈ ਕਿ ਕਰਨਾ ਕੀ ਚਾਹ ਰਹੇ ਨੇ। ਇਹ ਰਾਈਟਰ ਨੇ ਨਰੇਸ਼ ਕਥੂਰੀਆ ਸਾਹਿਬ ਅਤੇ ਇਹਨਾਂ ਦੇ ਨਾਲ ਇੱਕ ਡਾਇਰੈਕਟਰ ਨੇ ਸਮੀਪ ਕੰਗ ਸਾਹਿਬ। ਤਕਰੀਬਨ ਇਹਨਾਂ ਨੇ 10-12 ਫਿਲਮਾਂ ਇਕੱਠਿਆਂ ਨੇ ਬਣਾਈਆਂ ਹੋਣਗੀਆਂ, ਉਹੀ 10-12 ਆਰਟਿਸਟਾਂ ਦੇ ਨਾਲ। ਕਿਸੇ ਇੱਕ ਫਿਲਮ ਦਾ ਵੀ ਕਨਸੈਪਟ, ਕਿਸੇ ਇੱਕ ਫਿਲਮ ਦੀ ਵੀ ਕਹਾਣੀ ਇੱਕ ਦੂਸਰੇ ਤੋਂ ਟੁੱਟੀ ਨਹੀਂ ਨਜ਼ਰ ਆਏਗੀ ਤੁਹਾਨੂੰ। ਪੰਜਾਬ ਦੀ ਛੋਟੀ ਜਿਹੀ ਆਡੀਅੰਸ ਹੈ ਪਰ ਉਹਦਾ ਹਰੇਕ ਵਾਰੀ ਫੁੱਦੂ ਖਿੱਚ ਜਾਂਦੇ ਨੇ ਜਦੋਂ ਚੰਗੀਆਂ ਫਿਲਮਾਂ ਬਣਦੀਆਂ ਨੇ ਅਤੇ ਉਹਨੂੰ ਆਡੀਅੰਸ ਦੇਖਣ ਪਹੁੰਚਦੀ ਹੀ ਨਹੀਂ ਕਿਉਂਕਿ ਸਾਡੀ ਆਡੀਅੰਸ ਨੂੰ ਵੀ ਹੁਣ ਆਦਤ ਪਈ ਹੋਈ ਹੈ ਹਾਹਾ ਹੀ ਸੁਣਨ ਦੇ ਦੇਖਣ ਦੀ। ਕੈਰੀ ਔਨ ਜੱਟਾਂ ਦੇ 3 ਦੇ ਵਿੱਚ ਵੀ ਕੱਢਣ ਪਾਉਣ ਨੂੰ ਕੱਖ ਨਹੀਂ ਸੀ ਅਤੇ ਮੌਜਾਂ ਹੀ ਮੌਜਾਂ ਦੇ ਵਿੱਚ ਵੀ ਕੱਖ ਨਹੀਂ ਲੱਭਣਾ ਤੁਹਾਨੂੰ।